लो जी शुरू हो गई मिस्सी रोटी। हूँ मैं सोच रही हूँ भी परौंठा खावा रोटी खावा रोटी ओ खाऊंगी, क्योंकि परौंठा तो जब मर्जी बना ले, जी तुसी मिस्सी रोटी बनाओने ना उही जी नहीं मेरे तो बनती। हाँ वो गल नहीं बनती है कि हाँ कुछ तो मैं तैयार उ भी कर लैनी हाँ, जिमें मक्खन पाया दही लस्सी मिर्च का अचार प्याज तो सारा कुछ तैयार होंगे साढ़े को थाली तो। जी रोटी है जिमें तुम हूँ की कुछ पाया दस्यो माड़ा जहाँ बेसन प्याज लून मिर्च दाल अच्छा बिचे दाल पा ली बिचे बेसन बिचे प्याज सारा कुछ पा के मिर्च पा के लून मिर्च देख देखी प्याज भी ना एन दिस रहा है देखिए धनिया भी हो जाऊगा फिर छेती धनिया भी ते ए भी ना लेंदी लेंदी कड़क जी वधिया लगती है। लो जी रानी भैन बहुत खुश है, हुण असीं भी सारे बहुत ज्यादा खुश हाँ। रानी भैन का चैनल वापस आ गया, बहुत मेहनत हुई है, बहुत टेंशन भी हुई है, ये थोनू आराम नाल दसदे आ। कई ना मेरे भैन भाइया ने अपनी कल वाली वीडियो जिहड़ी आपां ने दूजे चैनल च पाई सी इजी कुकिंग मास्टर दे विच, उहदे विच कहा भी तुसीं झूठ बोलदे हो जां ऐ करदे हो, आपां ना उहदे विच थोनू हुण आ वाली वीडियो दे विच स्क्रीनशॉट थोनू विच पा दांगे भी साडे नाल की होया, थोनू भी पता लग जूगा है ना। जेडे मेरे भैन भाई ने अरदास करी उन्होंने तो धनवाद है ही, जिन्होंने नहीं करी भी नहीं सच मानते उन्होंने भी बहुत धनवाद, क्योंकि क्योंकि उन्होंने असली गल का पता ही नहीं सी सच्ची हो गया, क्योंकि कई बार कई बार ना आप मजाक की वीडियो बना उन्होंने ए सीरियस नहीं लिया, जिन्होंने लिया सिर्फ ता बनाई है भी सारे चुकन्ने हो जो भी ए कोई पता नहीं हुंदा भी किहदे नाल कदों बन जावे, बहुत ज्यादा यूट्यूबर्स नाल बन रहियां नेगियां, अपने नाल कल्लियां नाल नहीं बननी हैगी। क्योंकि जे आपां किसे नूं दस्सांगे तां किसे दा भला ही हो सकदा ना, इन्ना सिक्योरिटी टाइट कर दिंदा अपनी। लो जी ऐ करके सारी रोटियां बना लैणियां ने, उधर रोटी पाती बीबी इधर राड़न लग गए, तो ऐ करके मतलब सारियां बना लैणियां ने, तो फिर आपां हुण छकदे आ। राड़न का भी बहुत फर्क होंगे, राड़न का जालन का हाँ राड़े फिर वो कड़क होंगी है, एक तो आप जली हुई होंगी एक रड़ी हुई हाँ, पिंड का चुले हाँ, नहीं राड़न का भी बहुत फर्क है, कट करके गैस रड़नी पैंदी है हाँ। लो जी सारा कुछ तैयार है, अमृत दे पापा दी रोटी पाती चलो मासी जी कहिंदे अज मैं परौंठा बाद च छकूं, पहला तू मिस्सी रोटी छक, हुण मैं भी अपनी नाल दी नाल छकदी आ। ठीक है जी फिर अपने छक लेना प्रशादा। लो जी मैं ते मासी जी दा प्रशादा छक लिया, ये दोहे सस नूं पिछे रह गई क्योंकि बना रही सी ना तां करके लेट हो गई, असीं ने पहला छक लिया हुणे अपना हाँ हाँ। इधर नीत आ गई उहदा हाल चाल पुछदे आ हुण, होर नीता की हाल आ? सत श्री अकाल, ठीक आ तू सुना? ढिल्ली जी बोल रही हाँ, चलो परमात्मा आपे ठीक करू परेशानियां तो है ना, कुछ नहीं दे दुखी ना तो कमा के देवे ना कमा के लिया के देवे ना रहने देवे घर से ना हाँ। के सानू खान मिलदा चलो ही तो है आप हाँ हेल्प कर सकते हैं, चल तू काम कर दिया ना भी आँदी ता भी आप पैसे धेले की हेल्प कर सकते, जेडे घर च घर दे तंग कर दे ओ दस तो हुण है ना, महाराज ये कुछ कर सकता परमात्मा अगे अरदास करिया कर, अरदास तो यही है इस बंदे तो छुटकारा मिल जी कुछ नहीं, अस तो कमा के खुद ही खा लूंगी हाँ वही तो है, कमा के भी नहीं खान देंगे कई खाने रस्ता घेरदा रस्ते चल रही है
ਇੰਨੇ ਨਸ਼ੇ ਕਰਦੇ ਨੇ। ਵਾਹਿਗੁਰੂ ਨੇ ਸਭ ਦੀ ਅਰਦਾਸ ਸੁਣੀ ਹੈ ਸਾਡੇ ਨਾਲ ਤੁਹਾਡੀ ਵੀ, ਤੇ ਜਿਵੇਂ ਜਿਵੇਂ ਆਪਣਾ ਚੈਨਲ ਵਾਪਸ ਆਇਆ ਉਹ ਗੁਰਕੀਰਤ ਤੇ ਦੱਸ ਦਿੰਦਾ। ਗੁਰਕੀਰਤ ਨੇ ਮੈਨੂੰ ਦੱਸਿਆ ਸੀਗਾ, ਮੈਂ ਕਿਹਾ ਗੁਰਕੀਰਤ ਚੰਗੀ ਤਰ੍ਹਾਂ ਫਿਰ ਤੂੰ ਦੱਸ ਦੇ, ਕਈ ਵਾਰ ਕੋਈ ਗੱਲ ਗਲਤ ਬੋਲੀ ਜਾਂਦੀ ਹੈ ਫਿਰ ਸਮਝ ਨਹੀਂ ਲੱਗਦੀ ਹੈਗੀ। ਲਓ ਜੀ ਜਦੋਂ ਅਸੀਂ ਫੋਰਗੈਟ ਪਾਸਵਰਡ ਕੀਤਾ ਤਾਂ ਉਹਨਾਂ ਨੇ ਸਾਤੋਂ ਲਾਸਟ ਪਾਸਵਰਡ ਮੰਗਿਆ, ਅਤੇ ਫਿਰ ਲਾਸਟ ਪਾਸਵਰਡ ਤੋਂ ਬਾਅਦ ਸਾਨੂੰ 120 ਘੰਟੇ ਦਾ ਟਾਈਮ ਦਿੱਤਾ 5 ਦਿਨ ਦਾ। ਸਾਡੇ ਚੈਨਲ ਦਾ ਨਾ ਜਿਹੜਾ ਪਾਸਵਰਡ ਹੈ ਉਹ 1:19 'ਤੇ ਚੇਂਜ ਹੋਇਆ ਸੀਗਾ, ਅਤੇ ਉਹ ਤੁਹਾਨੂੰ ਸਕਰੀਨਸ਼ੋਟ ਵਿੱਚ ਦਿਖਾਵਾਂਗੇ, ਵੀਡੀਓ 'ਚ ਵੀ ਦਿਖਾਵਾਂਗੇ। ਫੋਰਗੈਟ ਪਾਸਵਰਡ ਕਰਕੇ ਦੇਖਿਆ ਤਾਂ ਫਿਰ ਉਹਨਾਂ ਨੇ ਲਾਸਟ ਪਾਸਵਰਡ ਮੰਗਿਆ, ਅਤੇ ਫਿਰ ਲਾਸਟ ਪਾਸਵਰਡ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਕਹਿਤਾ ਕਿ ਕਹਿੰਦੇ ਤੁਸੀਂ ਨਵਾਂ ਪਾਸਵਰਡ ਰੱਖ ਲਓ, ਇੱਕ ਆਪਸ਼ਨ ਦੇ ਦਿਓ। ਹਾਂ, ਆਪਸ਼ਨ ਦਿੱਤਾ ਜਿਹੜਾ ਉਹਦੇ ਹਿਸਾਬ ਨਾਲ ਫਿਰ ਅਸੀਂ ਨੇ ਨਵਾਂ ਪਾਸਵਰਡ ਰੱਖਿਆ ਆਪਣੇ ਚੈਨਲ। ਆਪਣਾ ਨਾ 2-step ਵੈਰੀਫਿਕੇਸ਼ਨ ਨਹੀਂ ਸੀ ਹੋਇਆ ਹੋਇਆ, ਤਾਂ ਕਰਕੇ ਆਪਣਾ ਜਿਹੜਾ ਇਹ ਚੈਨਲ ਸੀਗਾ ਇਹ ਹੈਕ ਹੋ ਗਿਆ ਸੀਗਾ। ਤੇ ਫਿਰ ਹੁਣ ਆਪਾਂ 2-step ਵੈਰੀਫਿਕੇਸ਼ਨ ਹਰੇਕ ਨੂੰ ਕਰਾਉਣੀ ਚਾਹੀਦੀ ਹੈ, ਉਹ ਨਾ ਸੀ ਸੇਫਟੀ ਰਹਿੰਦੀ ਸੇਫਟੀ ਰਹਿੰਦੀ ਹੈ। ਹਾਂ, ਉਹ ਗਾਂ ਵਾਸਤੇ ਆਪਾਂ ਖੁਦ ਧਿਆਨ ਰੱਖਾਂਗੇ, ਨਾਲੇ ਬਾਕੀ ਫਿਰ ਹੁਣ ਜਿਵੇਂ ਆਪਾਂ ਨੂੰ YouTube ਦੱਸਦੇ ਆ ਵੀ ਕਿਹਨੇ ਹੈਕ ਕੀਤਾ ਸੀ, ਕੀ ਹੋਇਆ ਸੀ, ਉਹ ਦੱਸਣਾ ਨੈਕਸਟ ਵੀਡੀਓ ਜਿਵੇਂ ਜਿਵੇਂ ਆਪਾਂ ਨੂੰ ਪਤਾ ਚੱਲੇਗਾ ਦੱਸ ਦਾਂਗੇ। ਹਾਂ ਹਾਂ, ਵੀ ਕਿਹਨੇ ਆਪਣਾ ਚੈਨਲ ਹੈਕ ਕਰਿਆ ਸੀ ਉਹ ਆਪਾਂ ਨੈਕਸਟ ਵੀਡੀਓ 'ਚ ਵੀ ਤੁਹਾਨੂੰ ਦੱਸਾਂਗੇ, ਉਹ ਵੀ ਪਤਾ ਲੱਗ ਜਾਂਦਾ ਹੁੰਦਾ। ਲਓ ਜੀ ਹੁਣ ਤਾਂ ਚਲੋ ਸਾਰਾ ਕੁਝ ਠੀਕ ਹੋ ਗਿਆ, ਹੁਣ ਤਾਂ ਗੱਲਾਂ ਵੀ ਆੜਨ ਲੱਗ ਗਈਆਂ। ਇਹੋ ਜਿਹੀ ਗੱਲ ਨਹੀਂ ਹੁੰਦੀ ਹੈਗੀ ਵੀ ਆਪਾਂ ਮਤਲਬ ਵੀ ਰੋਟੀ ਇਹਦੇ ਤੇ ਚੱਲਦੀ ਆ, ਪਰ ਆਪਣੀ ਮਿਹਨਤ ਵੀ ਹੁੰਦੀ ਹੈ, ਹੈ ਨਾ। ਉਹਨੇ ਗੱਲ, ਚਲੋ ਰੋਟੀ ਮਿਹਨਤ ਸਾਰਾ ਕੁਝ ਛੱਡੋ, ਜਣੀ ਜਿਹਨੇ ਕਰਿਆ ਉਹਨੂੰ ਤਾਂ ਐ ਹੋ ਗਿਆ ਕਿ ਮੈਂ ਹੀ ਰੱਬ ਬਣ ਗਿਆ। ਆਪਣੇ ਆਪ ਨੂੰ ਰੱਬੇ ਸਮਝਣ ਲੱਗ, ਉਹ ਗੱਲ ਕਰਦੀ ਵੀ ਮੈਂ ਉਹ ਗੱਲ ਨਹੀਂ ਕਰਦੀ ਵੀ ਚੈਨਲ ਦੀ ਗੱਲ ਹੈ ਜਾਂ ਕਾਸੇ ਦੀ ਵੀ ਗੱਲ ਹੈ। ਚਲੋ ਜੇ ਮੈਂ ਵਿਹਲੀ ਸੀ ਚੈਨਲ ਚਲਾ ਰਹੀ ਹਾਂ ਤਾਂ ਕਿਸੇ ਨੂੰ ਕੀ ਤਕਲੀਫ ਹੋ ਰਹੀ ਆ, ਜੇ ਕਿਸੇ ਨੇ ਉਹ ਕਰ ਵੀ ਲਿਆ ਫਿਰ ਕਿਹੜਾ ਰੱਬ ਬਣ ਗਿਆ। ਹੁਣ ਆਪਾਂ ਨੇ ਚੈਨਲ ਵਾਪਸ ਹੋ ਗਿਆ, ਜੇ ਨਾ ਵੀ ਹੁੰਦਾ ਤਾਂ ਵੀ ਉਹ ਕੀ ਕਰ ਲੈਂਦਾ, ਫਿਰ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਹਲੇ ਵੀਡੀਓਜ਼ ਆਪਣੀਆਂ ਡਿਲੀਟ ਕਰਨੀਆਂ ਸੀਗੀਆਂ, ਉਹਦੇ ਵਿੱਚ ਆਪਦਾ ਹੋਰ ਸਾਰਾ ਕੁਝ ਕਰਨਾ ਸੀ, ਉਹ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਛੇਤੀ ਠੀਕ ਹੋ ਗਿਆ। ਤੇ ਬਾਕੀ ਆਦਵਿੰਦਰ ਪਤਾ ਕੀ ਕਹਿੰਦਾ ਜਦੋਂ ਉਹਨੂੰ ਪਤਾ ਲੱਗਿਆ ਘਰ 'ਚ, ਚਲੋ ਹੈ ਨਾ ਸੁਣ ਹੀ ਲੈਂਦੇ ਨੇ ਗੇ ਬੱਚੇ, ਆਪਾਂ ਸਪੈਸ਼ਲੀ ਤਾਂ ਉਹਨੂੰ ਦੱਸਿਆ ਨਹੀਂ ਹੈਗਾ, ਕਹਿੰਦਾ ਮੰਮਾ ਕੀ ਹੋ ਗਿਆ। ਰਾਣੀ ਭੈਣ ਦੱਸਣ ਲੱਗ ਗਏ, ਰਾਣੀ ਭੈਣ ਕਹਿੰਦੇ ਉੱਤੋਂ ਤਾਂ ਕਹਿੰਦੇ ਵੀ ਟੈਨਸ਼ਨ ਹੋਈ ਹੋਈ, ਕਹਿੰਦੇ ਇੱਕ ਗੱਲ ਤੋਂ ਮੈਨੂੰ ਹਾਸਾ ਆਵੇ, ਕਿਵੇਂ ਕਹਿੰਦਾ ਸੀ ਰਾਣੀ ਭੈਣ ਦੱਸਿਆ, ਕਹਿੰਦਾ ਮੰਮਾ ਜਿਹੜੇ ਜਿਨ੍ਹਾਂ ਨੇ ਹੈਕ ਕਰਿਆ ਚੈਨਲ, ਕਹਿੰਦਾ ਉਹਨੂੰ ਸ਼ਰਮ ਨਹੀਂ ਆਈ, ਕਹਿੰਦਾ ਕੋਈ ਚੱਜ ਦਾ ਤਾਂ ਕਰ ਲੈਂਦੇ, ਤੇਰੇ ਤੋਂ ਕੀ ਕਰਾਉਣਾ, ਤੇਰੇ ਚੈਨਲ ਛੋਟੇ ਜਿਹੇ ਚੈਨਲ ਨੂੰ ਹੈਕ ਕਰੋ ਹੌਸੇ ਦੇਖ ਲੈਂਦਾ, ਉਹ ਸੁਣਦਾ ਹੁੰਦਾ ਨਾ ਜਿਹੜੇ ਆਹ ਆਪਣੇ ਇਹਦੀਆਂ ਗੇਮ ਦੀਆਂ ਵੀਡੀਓਜ਼ ਹੁੰਦੀਆਂ ਨੇ ਵੀ ਐਂ ਹੈਕ ਕਰ ਲੈਂਦੇ ਨੇ, ਐਂ ਕਰਨਾ ਪੈਂਦਾ, ਮੈਂ ਕਿਹਾ ਬੱਚੇ ਨੇ ਕਿੰਨਾ ਦਿਮਾਗ ਚਲਾ ਰਹੇ ਨੇ ਆਪਣਾ। ਮੈਨੂੰ ਕਹਿੰਦਾ ਮੈਨੂੰ ਤਾਂ ਹਾਸੀ ਆ ਰਹੀ ਆ, ਮੰਮਾ ਵੀ ਇੰਨਾ ਛੋਟਾ ਜਿਹਾ ਚੈਨਲ ਕਹਿੰਦਾ ਹੈਕ ਕਰਿਆ, ਨਹੀਂ ਲਗਾਇਆ ਹੈਗਾ ਆਪਾਂ ਨੇ, ਤਾਂ ਆਪਣੀ ਗਲਤੀ ਸੀਗੀ ਸਭ ਤੋਂ ਪਹਿਲਾਂ ਤਾਂ, ਹੈ ਨਾ। ਦੇਖੀ ਬੀਬੀ ਦੇਖੋ, ਬੀਬੀ ਕਹਿੰਦੇ ਅਮਰਤ ਨੇ ਮੈਨੂੰ ਡਾਇਰੀ ਤਿਆਰ ਕਰਕੇ ਦਿੱਤੀ ਹੈ, ਦੇਖੀ ਨਾਲੇ ਆਪ ਸਿਉਂ ਕੇ ਦੇਖੋ, ਕਹੀ ਬਣਾਈ ਹੈ, ਦੇਖੋ ਘਰੇ ਤਿਆਰ ਕਰੀ ਹੈ, ਮੇਰੇ ਕੋਲ ਡਾਇਰੀ ਦੀ ਉਹ ਲੈ ਲਈ, ਉਹ ਮੈਂ ਕਿਹਾ ਇੱਕ ਤਾਂ ਮੇਰੇ ਨੰਬਰ ਲਿਖ, ਆ ਦੇਖੋ ਬੀਬੀ ਦਾ, ਦੇਖੀ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਪਾਲ ਸਿੰਘ ਜੋਹਰ ਲਿਖਿਆ, ਉਸ ਤੋਂ ਬਾਅਦ ਨਾ ਬੀਬੀ ਨੂੰ ਕਹਿੰਦੇ ਬੀਬੀ ਤੂੰ ਆਪਣੀ ਹੈਂਡਰਾਈਟਿੰਗ 'ਚ ਮੈਨੂੰ ਲਿਖ ਕੇ ਦਿਖਾ, ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਬੀਬੀ ਦਾ ਵੀ ਲਿਖਿਆ ਹੋਇਆ, ਦੇਖੋ ਬੀਬੀ ਦੀ ਹੈਂਡਰਾਈਟਿੰਗ, ਬੀਬੀ ਦੀ ਹੈਂਡਰਾਈਟਿੰਗ ਆ, ਜਿੱਥੇ ਜਿੱਥੇ ਅਸੀਂ ਗੁਰਦੁਆਰੇ ਗਏ ਜੀ ਇਹਦੇ ਤੇ ਡਾਇਰੀ ਤੇ ਸਾਰੇ ਲਿਖੇ ਹੋਏ ਨੇ, ਕਹਿੰਦਾ ਮੈਂ ਲਿਖ ਦਿੰਦਾ ਇੱਥੇ ਲਿਖੇ ਹੋਏ, ਸਭ ਕੁਛ ਲਿਖ ਕੇ ਦਿੱਤਾ, ਤਖ਼ਤ ਸ੍ਰੀ ਹਜ਼ੂਰ ਸਾਹਿਬ ਗੁਰਦੁਆਰਾ ਲੰਗਰ ਵਾਲਾ ਗੁਰਦੁਆਰਾ ਬਾਬਾ ਬੰਦਾ ਘਾਟ ਸਾਹਿਬ ਗੁਰਦੁਆਰਾ ਬੰਗਾ, ਆ ਦੇਖੋ ਲਿਖੇ ਹੋਏ ਬੀਬੀ ਨੇ, ਬੀਬੀ ਦੀ ਹੈਂਡਰਾਈਟਿੰਗ ਦਿਖਾਓ, ਬੀਬੀ ਤੋਂ ਹੀ ਲਿਖਾਏ ਨਾਲੇ,
ਕਹਿੰਦੇ ਹੁਣ ਤਾਂ ਯਾਦ ਨਹੀਂ ਰਹਿੰਦੇ ਵੀ ਜਾ ਕੇ ਆਪਾਂ ਦੱਸਦੇ ਆਂ ਵੀ ਅਸੀਂ ਉਹ ਗੁਰਦੁਆਰੇ ਗਏ ਉਹ ਹਾਂ ਫਿਰ ਨਾ ਹੁੰਦੇ ਲਿਖ ਲੈਂਦੇ ਸੀਗੇ ਤਾਂ ਵੀ ਚਲੋ ਆਪਣੇ YouTube ਫੈਮਿਲੀ ਨੂੰ ਜਿਹੜਾ ਆਪਾਂ ਸਕਰੀਨਸ਼ਾਟ ਦਵਾਂਗੇ ਸਾਡੇ ਨਾਲ ਇਹ ਉਹਨਾਂ ਤੋਂ ਇਹਨਾਂ ਨੂੰ ਯਕੀਨ ਆ ਜਾਊਗਾ ਵੀ ਐਵੇਂ ਹੋਇਆ ਵਾਕਈ ਠੀਕ ਆ ਤੇ ਮਹਾਰਾਜ ਦੀ ਕਿਰਪਾ ਦੇਖੋ ਚੈਨਲ ਨੇ ਨਾ ਜਿਹੜੇ ਪਹਿਲਾਂ ਤਾਂ ਹਫ਼ਤਾ ਜਾਂ ਇੱਕ ਮਹੀਨਾ ਵਾਪਸ ਨਹੀਂ ਆਉਂਦੇ ਕਈ ਵਾਰ ਆਉਂਦੇ ਕਿਸੇ ਕਈਆਂ ਨੂੰ ਤਿੰਨ ਦਿਨ ਵੀ ਲੱਗ ਜਾਂਦਾ ਕਈਆਂ ਨੂੰ ਹਫ਼ਤਾ ਵੀ ਕਈਆਂ ਦੋ ਵੀ ਲੱਗ ਜਾਂਦੇ ਨੇ ਇਹ ਤਾਂ ਹਰੇਕ ਦਾ ਆਪਦਾ ਉਹ ਹੁੰਦਾ ਚਲੋ ਬਾਕੀ ਆਪਣੀ ਸਾਰੀ ਯੂਟਿਊਬ ਫੈਮਿਲੀ ਆਪਣੇ ਨਾਲ ਤੇ ਦੇਖੋ ਇੱਕ ਦੋ ਨੇ ਚਲੋ ਸੱਚ ਵੀ ਨਹੀਂ ਹੁੰਦਾ ਆਪਾਂ ਵੀ ਕਈ ਵਾਰ ਕਿਸੇ ਦੀ ਗੱਲ ਦਾ ਸੱਚ ਨਹੀਂ ਮੰਨਦੇ ਹੈਗੇ ਵੀ ਝੂਠ ਬੋਲ ਰਿਹਾ ਉਹਨਾਂ ਨੂੰ ਨਹੀਂ ਯਕੀਨ ਹੈ ਤਾਂ ਕਰਕੇ ਆਪਾਂ ਨੇ ਸਕਰੀਨਸ਼ਾਟ ਵਿੱਚ ਲਾ ਰਹੇ ਹਾਂ ਜੋ ਜੋ ਆਪਾਂ ਨੂੰ ਆਏ ਨੇਗੇ ਇਹ ਆਏ ਨੇ ਐਂ ਹੋਇਆ ਦੇਖੋ ਹੈਕਿੰਗ ਦਾ ਵੀ ਵਿੱਚ ਲਾਵਾਂਗੇ ਜਿਹੜਾ ਉਹਨਾਂ ਨੇ ਕਰਿਆ झटका दिता नहीं मतलब कोविड का होया ਤੇ ਉਦੋਂ ਦੀ ਬਹੁਤ ਜ਼ਿਆਦਾ ਹੈਕਿੰਗ ਹੋ ਗਈ ਹੋਣੀ ਸ਼ੁਰੂ ਹੋ ਗਈ ਪਹਿਲਾਂ ਵੀ ਹੁੰਦੀ ਸੀ ਪਰ ਹੁਣ ਬਹੁਤ ਜ਼ਿਆਦਾ ਹੋ ਉਹ ਆਲਵਿੰਦਰ ਦਾ ਕਹਣਾ ਜੇ ਦਿਮਾਗ ਲਾਉਣਾ ਹੈ ਕੋਈ ਬਾਹਰੇ ਜਿਹਨੇ ਆਲਵਿੰਦਰ ਕਹਿੰਦਾ ਕਰੋੜ ਕਰੋੜ ਮਿਲੀਅਨ ਤੇ ਸਬਸਕ੍ਰਾਈਬ ਹੋਏ ਪਏ ਨੇ ਸਭ ਦੇ ਇਹ ਤਾਂ ਮੈਨੂੰ ਹਾਸੀ ਆ ਰਹੀ ਹੈ ਚਲੋ ਉਹ ਤਾਂ ਹਨਾ ਵੀ ਜਿਵੇਂ ਹੁਣ ਹੁੰਦਾ ਚਲੋ ਠੀਕ ਹੈ ਜੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਵੀ ਗਾਹਾਂ ਨੈਕਸਟ ਇਨਫੋਰਮੇਸ਼ਨ ਹੋਏਗੀ ਆਪਾਂ ਚਲੋ ਅਗਲੀ ਵੀਡੀਓ ਦੇ ਵਿੱਚ ਦੱਸਦੇ ਰਹਾਂਗੇ ਨਹੀਂ ਫਿਰ ਆਪਾਂ ਈਜ਼ੀ ਕੁਕਿੰਗ ਵਾਲੀ ਵਿੱਚ ਦੱਸਦੇ ਰਹਾਂਗੇ ਤੇ ਉਹ ਤਾਂ ਗੁਰਕੀਰਤ ਬੱਚੇ ਚਲੋ ਤੇਜ ਹੁੰਦੇ ਨੇ ਸਾਰਾ ਕੁਛ ਸੈੱਟ ਹੋ ਗਿਆ ਤਾਂ ਕਿਹਾ ਕਹਿੰਦਾ ਭੂਆ ਜੀ ਤੁਸੀਂ ਟੈਨਸ਼ਨ ਨਾ ਲਾਓ ਤੁਸੀਂ ਫਟਾਫਟ ਉਰੇ ਆ ਜਾਓ ਅੱਧੇ ਰਾਹ ਚ ਅਸੀਂ ਗਏ ਅੱਧੇ ਰਾਹ ਚੋ ਵੀਰ ਜੀ ਛੱਡ ਕੇ ਗਏ ਤਾਂ ਫਿਰ ਰਾਣੀ ਭੈਣ ਨੂੰ ਉਰੇ ਲਿਆਂਦਾ ਚਲੋ ਸਾਰਾ ਕੁਛ ਠੀਕ ਆ ਹੁਣ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ